वाहिगुरु जी का खालसा, वाहिगुरु जी की फतेह। भाई गुरदास जी ने अपनी बाणी 10वीं वार विच कई भगतां दे जीवन प्रसंग संखेप नाल वर्णन कीते हन। उन्हां विचों ही अजामल दी कथा सुन। साखी मन जप प्यार, अजामल उदरिया कह एक बार। हे मन प्यार नाल नाम नूं जपो अते अजामल दी साखी सुन। इको वेरी नारायण जपन नाल संसार समुंदर तों पार लंघ गया सी। तू भी नाम जपेगा तां मुक्त पद नूं पा लएगा। अजामल कानकुब जाति दा ब्राह्मण सी। इस दा पिता राज पंडित सी। अजे ये जवानी चढ़ नहीं लगा सी जां इस दा पिता बहुत बुढ़ा हो गया। अजामल हर रोज़ अपने गुरु को वेद विद्या पढ़ने लई जाया करदा सी। इन्हां दा घर पिंड दे दक्षण वल सी अते गुरु दा आश्रम ठीक पहाड़ वल सी। हर रोज़ पाठशाला तो तुरन लग्या। गुरु इस नूं कहिंदा, अजामल नगर दे अंदरों दी घर नहीं जाना, बाहरों बाहर ही घर नूं जाना। इह गुरु दे हुक्म अनुसार पिंड दे बाहरों बाहर अपने घर आउंदा अते पिंड दे बाहरों बाहर ही गुरु जी दे आश्रम विच पढ़न लई जांदा। किन्ना ही समा बीत गया, इस ने शहर दे अंदर पैर ही ना पाया। बाहरों बाहर आउण जाण विच इस नूं रोज़ 2-2.5 मील दा वला कट्टना पैंदा। पर गुरु दे हुक्म नूं उलंघण ना करके इह शहर दे विच दी सिधे रस्ते ना जांदा। एक दिन पाठशाला तो बाहर निकलिया तां मन विच फुरना होया, अज शहर दे विच दी चलीए। गुरु जी हर रोज़ ही शहर विचों जाण तों रोकदे हन, वेखिए इस दा कारण की है। ये सोचदा ही शहर दे दरवाजे दे अंदर चला गया। उस दरवाजे अंदर बाजार कंजरां दा सी। अगे कई बदकार औरतां हार शिंगार ला के मूड़े उत्ते बैठियां होईयां आउण जाण वालियां नूं नैणां दे तीर मार मार के घायल कर रहियां सन अते कई अपने गाण तान दी खिच नाल स्रोतियां दे मनां नूं अपने वल खिच रहियां सन। विचारा अजामल चढ़दी जवानी वाला अल्लड़ पंडित जद इस बाजार विच दी लंघ रिहा सी तां इक काम कंदला ने अपने नैणां दे तीर मारे। ये विचारा जख्मी हो के लोटन कबूतर वांगू उस दे दर ते फेरियां लैण लगा। पढ़न तां जांदा पर पढ़न ते चित ना लगदा। तुरन लग्या गुरु कहिंदा, शहर विच दी नहीं जाना। पर ये गुरु दे हुक्मां तों बेमुख हो के किन्ना किन्ना चिर खड़ो रहिंदा। अगे ओह भी कई तरां दे हाव भाव करके इस दे मन नूं अपने वस विच करदी जांदी। अंत नूं अखां चार हुंदे ही गल्लां होर दियां होर हो गईयां। विचारे पंडित अजामल ने अपना सारा नेम धर्म वेसवादी भट्ठी विच झोंक दित्ता। अजामल दा पिता राज दरबार विच कथा करदा हुंदा सी। इन्हां ही दिनां विच उसदा काल हो गया। कथा करन दा कम भी अजामल नूं करना पै गया। वेद वेदांग पढ़ के पूरा पूरा विद्वान तां है ही सी। कथा करके राजे नूं खुश कीता। राजे ने इस नूं राज पंडित जी दी जगह दे दित्ती अते हर रोज़ राज दरबार विच जाके कथा करन लग पिया। हुण इक तां सिर ते डर नहीं सी, दूजा आमदन भी चंगी, तीजा जवानी भी चढ़दी। वेसवा अजिही हालत वेख के इस दे गल दा हार हो गए। भावें इस दा विआह हो चुका सी पर इस ने वेसवा नूं वहिशत दी नियामत समझ के उस दे नाल सदा ही जिंदगी निभाउण दा कौल करार कर लिया ते खुल्लम खुल्ला उस दे घर आउण जाण ते रहिण लग पिया। राजे नूं भी इस गल दा पता लग गया कि मेरा पंडित एक वेसवा दे घर रहिंदा बहिंदा। पहले तां उस ने पंडित नूं समझाया बुझाया पर जद अजामल ना मुड़िया तां उस नूं शहरों बाहर कढ दित्ता। उस दी सारी जायदाद उस दी व्योहता इस्त्री दे नाम कर दित्ती। अजामल दे नाल ही उस दी वेसवा भी शहरों बाहर कढी गई। ਇਹ ਵੇਸਵਾ ਦਾ ਭਾਂਡਾ ਟਿੰਡਾ ਲੈ ਕੇ ਸ਼ਹਿਰੋਂ ਬਾਹਰ ਇੱਕ ਝੌਪੜੀ ਬਣਾ ਕੇ ਰਹਿਣ ਲੱਗ ਪਿਆ। ਪਹਿਲੋਂ ਇਸ ਦਾ ਨਾਮ ਰਾਜ ਪੰਡਿਤ ਅਜਾਮਲ ਸੀ ਪਰ ਹੁਣ ਇਸ ਦਾ ਨਾਮ ਪਾਪੀ ਅਜਾਮਲ ਪ੍ਰਸਿੱਧ ਹੋ ਗਿਆ। ਇਸ ਨੂੰ ਝੌਂਪੜੀ ਵਿੱਚ ਰਹਿੰਦਿਆਂ ਕੁਝ ਸਮਾਂ ਬੀਤ ਗਿਆ। ਵੇਸਵਾ ਦੇ 6 ਪੁੱਤਰ ਭਗਵਤ ਅਨੁਸਾਰ 10 ਪੁੱਤਰ ਪੈਦਾ ਹੋਏ। ਅਜਾਮਲ ਸਾਰਾ ਪੜ੍ਹਨਾ ਲਿਖਣਾ ਭੁਲਾ ਕੇ ਚਿੜੀਆਂ ਮਾਰ ਮਾਰ ਕੇ ਗੁਜ਼ਾਰਾ ਕਰਨ ਲੱਗਾ। ਇੱਕ ਦਿਨ ਸਿਆਲ ਦੀ ਝੜੀ ਵਿੱਚ ਸੰਧਿਆ ਵੇਲੇ 2 ਸਾਧੂ ਇਸ ਦੀ ਝੌਂਪੜੀ 'ਚ ਆ ਗਏ। ਉਸ ਵੇਲੇ ਅਜਾਮਲ ਤਾਂ ਘਰ ਨਹੀਂ ਸੀ ਪਰ ਵੇਸਵਾ ਘਰ ਹੀ ਸੀ। ਸੰਤਾਂ ਦੇ ਦਰਸ਼ਨ ਕਰਦਿਆਂ ਵੇਸਵਾ ਦਾ ਮਨ ਸ਼ੁੱਧ ਹੋ ਗਿਆ। ਉਸ ਨੇ ਉੱਠ ਕੇ
ਸੰਤਾਂ ਦੇ ਚਰਨਾਂ ਉੱਤੇ ਮੱਥਾ ਟੇਕਿਆ ਅਤੇ ਦੂਜੀ ਝੌਂਪੜੀ ਵਿੱਚ ਸੰਤਾਂ ਦਾ ਡੇਰਾ ਕਰਵਾ ਦਿੱਤਾ। ਗਰਮ ਪਾਣੀ ਨਾਲ ਉਹਨਾਂ ਦਾ ਆਦਰ ਸਤਿਕਾਰ ਕੀਤਾ। ਇੰਨੇ ਚਿਰ ਨੂੰ ਅਜਾਮਲ ਵੀ ਸ਼ਿਕਾਰ ਮਾਰ ਕੇ ਲੈ ਆਇਆ। ਵੇਸ਼ਵਾ ਨੇ ਉਸ ਸ਼ਿਕਾਰ ਨੂੰ ਲੁਕਾ ਕੇ ਅਜਾਮਲ ਨੂੰ ਕਿਹਾ, ਅੱਜ ਦੋ ਸਾਧੂ ਸਾਡੇ ਘਰ ਆਏ ਹਨ। ਜੇ ਅਸਾਂ ਮਾਸ ਦਿੱਤਾ ਤਾਂ ਇਸ ਦੀ ਵਾਸ਼ਨਾ ਨੂੰ ਲੈਂਦਿਆਂ ਹੀ ਸਾਧੂ ਨਾਰਾਜ਼ ਹੋ ਕੇ ਸਾਡੇ ਘਰੋਂ ਚਲੇ ਜਾਣਗੇ। ਸਿਆਲ ਦੀ ਰਾਤ ਹੈ, ਮੀਂਹ ਪੈ ਰਿਹਾ। ਅਜਿਹੇ ਵੇਲੇ ਇਹਨਾਂ ਨੂੰ ਘਰੋਂ ਕੱਢਿਆ ਇਹਨਾਂ ਦੇ ਮਰ ਜਾਣ ਦਾ ਵੀ ਅੰਦੇਸ਼ਾ ਹੈ। ਇਸ ਲਈ ਅੱਜ ਮਾਸ ਨਾ ਬਣਾ ਕੇ ਛੋਲੇ ਚੱਬ ਕੇ ਗੁਜ਼ਾਰਾ ਕਰ ਲੈਣਾ ਹੀ ਚੰਗਾ ਹੈ। ਵੇਸਵਾ ਦੀ ਅਜਿਹੀ ਗੱਲ ਸੁਣ ਕੇ ਅਜਾਮਲ ਨੇ ਉਸਦਾ ਕਿਹਾ ਮੰਨ ਲਿਆ। ਵੇਸਵਾ ਨੇ ਉਸ ਵੇਲੇ ਆਪਣੇ ਅੰਦਰ ਹੀ ਛੋਲੇ ਭੁੰਨੇ ਤੇ ਉਹ ਗਰਮ-ਗਰਮ ਛੋਲੇ ਲੈ ਕੇ ਅਜਾਮਲ ਨੇ ਸੰਤਾਂ ਦੇ ਅੱਗੇ ਜਾ ਰੱਖੇ। ਹੱਥ ਜੋੜ ਕੇ ਕਹਿਣ ਲੱਗਾ, ਮਹਾਤਮਾ ਜੀ, ਮੈਂ ਮਹਾਂਪਾਪੀ ਹਾਂ। ਭਾਵੇਂ ਮੇਰਾ ਜਨਮ ਤਾਂ ਕਾਨ ਕੁਬੇਜ ਬ੍ਰਾਹਮਣ ਦੇ ਘਰ ਹੋਇਆ ਸੀ ਅਤੇ ਮੈਂ ਗੁਰੂ ਆਸ਼ਰਮ ਵਿੱਚ ਗੁਰੂ ਦੇ ਕੋਲ ਰਹਿ ਕੇ ਵੇਦ ਵਿਦਾਂਗ ਵਿੱਦਿਆ ਵੀ ਪੜ੍ਹੀ ਹੈ, ਪਰ ਮੇਰੇ ਮੰਦੇ ਕਰਮਾਂ ਦੇ ਪ੍ਰਭਾਵ ਕਰਕੇ ਇਸ ਵੇਸ਼ਵਾ ਨਾਲ ਮੇਰਾ ਪਿਆਰ ਪੈ ਗਿਆ। ਇਸ ਦੇ ਨਾਲ ਪਿਆਰ ਪੈ ਜਾਣ ਕਰਕੇ ਮੈਂ ਧਰਮ ਸਰੂਪ ਸਤਵੰਤੀ ਨੂੰ ਵੀ ਤਿਆਗ ਦਿੱਤਾ ਹੈ ਅਤੇ ਹੋਰ ਸਾਰਾ ਮੇਰਾ ਧਰਮ ਕਰਮ ਭੱਠ ਵਿੱਚ ਪੈ ਗਿਆ। ਦੁਨੀਆਂ ਦੇ ਜਿੰਨੇ ਵੀ ਪਾਪ ਹਨ ਉਹ ਸਾਰੇ ਹੀ ਮੈਂ ਕਰਨ ਲੱਗ ਪਿਆ। ਉਹਨਾਂ ਪਾਪਾਂ ਦਾ ਫਲ ਮਿਲਿਆ ਹੈ ਕਿ ਮੈਂ ਸ਼ਹਿਰੋਂ ਬਾਹਰ ਧੱਕਿਆ ਗਿਆ। ਧਨ ਦੌਲਤ ਸਭ ਖੁਸ਼ ਗਈ। ਇਹ 8-10 ਬੱਚੇ ਵੀ ਤੋੜ ਤੋੜ ਕੇ ਖਾਣ ਲੱਗ ਪਏ ਹਨ। ਪੇਟ ਭਰਵੀਂ ਰੋਟੀ ਵੀ ਖਾਣ ਜੋਗੀ ਨਹੀਂ ਮਿਲਦੀ। ਇਸ ਲਈ ਪੇਟ ਨੂੰ ਝੁਲਕਾ ਦੇਣ ਵਾਸਤੇ ਜਾਨਵਰਾਂ ਦਾ ਸ਼ਿਕਾਰ ਕਰਨ ਲੱਗ ਪਿਆ। ਇਸ ਕਰਕੇ ਮੈਂ ਜਾਣਦਾ ਹਾਂ ਮੇਰੇ ਵਰਗਾ ਅਧਰਮੀ ਦੁਨੀਆਂ ਉੱਤੇ ਹੋਰ ਕੋਈ ਨਹੀਂ ਹੈ, ਪਰ ਅੱਜ ਮੈਂ ਆਪਣੇ ਧੰਨ ਭਾਗ ਸਮਝਦਾ ਕਿਉਂਕਿ ਆਪਣੇ ਵਰਗੇ ਆਪ ਵਰਗੇ ਮਹਾਤਮਾ ਜੀ ਦੇ ਪਵਿੱਤਰ ਚਰਨ ਮੇਰੀ ਪਾਪਾਂ ਨਾਲ ਪੂਰਤ ਹੋਈ ਝੌਂਪੜੀ ਨੂੰ ਪਵਿੱਤਰ ਕਰਨ ਵਾਸਤੇ ਆਏ ਹਨ। ਹੁਣ ਮੈਂ ਮਹਾਂਪਾਪੀ ਦੇ ਉਧਾਰ ਵਾਸਤੇ ਇਹਨਾਂ ਭੁੱਜੇ ਹੋਏ ਚਨਿਆਂ ਦਾ ਭੋਗ ਲਾ ਕੇ ਭੁੱਖ ਦੇ ਦੁੱਖ ਨੂੰ ਦੂਰ ਕਰੋ। ਇਹ ਕਹਿੰਦਾ ਹੀ ਅਜਾਮਲ ਸੰਤਾਂ ਦੇ ਚਰਨਾਂ 'ਤੇ ਡਿੱਗ ਕੇ ਰੋਣ ਲੱਗਾ। ਉਸ ਦੀ ਅਜਿਹੀ ਹਾਲਤ ਵੇਖ ਕੇ ਸੰਤਾਂ ਨੇ ਛੋਲੇ ਚੱਬ ਕੇ ਪਾਣੀ ਪੀਤਾ ਅਤੇ ਫਿਰ ਬੈਠ ਕੇ ਗਿਆਨ ਚਰਚਾ ਕਰਨ ਲੱਗ ਪਏ। ਉਹਨਾਂ ਦੇ ਬਚਨਾਂ ਨੂੰ ਸੁਣ ਕੇ ਅਜਾਮਲ ਅਤੇ ਵੇਸ਼ਵਾ ਨੂੰ ਵੀ ਨਰਕਾਂ ਦਾ ਦੁੱਖ ਚੇਤੇ ਆ ਗਿਆ। ਉਹਨਾਂ ਦੋਹਾਂ ਨੇ ਸੰਤਾਂ ਦੇ ਅੱਗੇ ਖੜੋ ਕੇ ਆਪਣੇ ਉਧਾਰ ਲਈ ਬੇਨਤੀ ਕੀਤੀ ਤਾਂ ਸੰਤਾਂ ਨੇ ਕਿਹਾ, ਜੋ ਤੁਹਾਡੇ ਘਰ ਬੱਚਾ ਹੋਵੇਗਾ ਉਸਦਾ ਨਾਮ ਨਾਰਾਇਣ ਰੱਖ ਦੇਣਾ। ਇਹ ਕਹਿ ਕੇ ਰਾਤ ਕੱਟ ਕੇ ਸੰਤ ਚਲੇ ਗਏ। ਸਮਾਂ ਪਾ ਕੇ ਵੇਸ਼ਵਾ ਨੂੰ ਪੁੱਤਰ ਹੋਇਆ ਅਤੇ ਉਸਦਾ ਨਾਮ ਨਾਰਾਇਣ ਰੱਖ ਦਿੱਤਾ। ਹਮੇਸ਼ਾ ਮਾਪਿਆਂ ਦਾ ਛੋਟੇ ਬੱਚੇ ਨਾਲ ਪਿਆਰ ਹੁੰਦਾ ਹੈ, ਇਸ ਕਰਕੇ ਗੋਦੀ ਵਾਲੇ ਪੁੱਤਰ ਨਾਲ ਅਜਾਮਲ ਦਾ ਵੀ ਬਹੁਤਾ ਮੋਹ ਪੈ ਗਿਆ। ਇਸੇ ਦਸ਼ਾ ਵਿੱਚ ਹੀ ਉਸਦਾ ਅੰਤ ਸਮਾ ਗਿਆ। ਆਪਣੇ ਸਾਹਮਣੇ ਜਮਦੂਤਾਂ ਨੂੰ ਵੇਖ ਕੇ ਅਜਾਮਲ ਕਹਿਣ ਲੱਗਾ, ਹੇ ਪੁੱਤਰ ਨਾਰਾਇਣ, ਮੈਨੂੰ ਇਹਨਾਂ ਦੂਤਾਂ ਤੋਂ ਛਡਾਓ। ਪਹਿਲੇ ਪਹਿਲੇ ਤਾਂ ਇਹੋ ਕਹਿੰਦਾ ਰਿਹਾ, ਪਰ ਕੁਝ ਸਮੇਂ ਮਗਰੋਂ ਪੁੱਤਰ ਸ਼ਬਦ ਭੁੱਲ ਗਿਆ ਅਤੇ ਕਹਿਣ ਲੱਗਾ, ਹੇ ਨਾਰਾਇਣ, ਮੈਨੂੰ ਇਹਨਾਂ ਜਮਦੂਤਾਂ ਤੋਂ ਛਡਾਇਓ। ਇਹ ਕਹਿੰਦਿਆਂ ਹੀ ਪ੍ਰਾਣ ਨਿਕਲ ਗਏ। ਇਸ ਦੀ ਆਤਮਾ ਨੂੰ ਜਮਗਨ ਮਾਰ ਕੁੱਟ ਰਹੇ ਸਨ। ਉਸ ਵੇਲੇ ਰਾਮਗਣ ਆ ਗਏ। ਉਹਨਾਂ ਨੇ ਜਮਦੂਤਾਂ ਦੀ ਫਾਹੀ ਵਿੱਚੋਂ ਅਜਾਮਲ ਦੀ ਆਤਮਾ ਨੂੰ ਕੱਢ ਕੇ ਵਿਬਾਨ ਵਿੱਚ ਬਿਠਾ ਲਿਆ। ਤਦ ਜਮਦੂਤਾਂ ਨੇ ਕਿਹਾ, ਹੇ ਪਰਖਦੋ, ਇਹ ਤਾਂ ਮਹਾਂਪਾਪੀ ਹੈ, ਤੁਸੀਂ ਇਸ ਨੂੰ ਕਿੱਥੇ ਲੈ ਚੱਲੇ ਹੋ? ਰਾਮਗਣਾ ਨੇ ਕਿਹਾ, ਹੇ ਦੂਤੋ, ਇਹ ਮਹਾਂਪਾਪੀ ਜ਼ਰੂਰ ਸੀ, ਪਰ ਇਸ ਨੇ ਅੰਤ ਵੇਲੇ ਨਾਰਾਇਣ ਦਾ ਨਾਮ ਲਿਆ, ਇਸ ਲਈ ਸਾਰੇ ਪਾਪ ਕੱਟੇ ਗਏ। ਇਸ ਨੇ ਸਭ ਤੋਂ ਉੱਤਮ ਪਦਵੀ ਯੋਗੀ ਵਾਲੀ ਪਾਉਣੀ ਹੈ, ਜਿਸ ਕਰਕੇ ਇਸ ਨੂੰ ਵਿਸ਼ਨ ਲੋਕ ਵਿੱਚ ਲੈ ਚੱਲੇ ਹਾਂ। ਅੰਤ ਵੇਲੇ ਨਾਰਾਇਣ ਨੂੰ ਕੇਵਲ ਇੱਕੋ ਵਾਰੀ ਉਚਾਰਨ ਕਰਨ ਨਾਲ ਅਜਾਮਲ ਪਾਪੀ ਦਾ ਉਧਾਰ ਹੋ ਗਿਆ। ਇੱਕ ਖਿਨ ਵਿੱਚ ਹੀ ਮਹਾਂਪਾਪੀ ਤੋਂ ਪਾਪਾਂ ਤੋਂ ਮੁਕ ਪਾਪੀ ਪਾਪਾਂ ਤੋਂ ਮੁਕਤ ਹੋ ਕੇ ਬੇਕੁੰਠ ਵਿੱਚ ਚਲਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।